क्लास नाइन्थ एक्सरसाइज 2.5 नाइन सम वेरीफाई। वेरीफाई मतलब कि जिहड़ी लैफ्ट हैंड साइड आ इज़ इक्वल राइट हैंड साइड, इन्हां नूं असीं इक्वल करना है। ठीक है, सो बच्चे मैं ना राइट हैंड साइड पहलां लै रही हाँ। देखो असीं राइट हैंड साइड नूं सॉल्व करके लैफ्ट हैंड साइड दे इक्वल लिआउण दी कोशिश करदे हाँ। सो राइट हैंड साइड हैगी आ एक्स प्लस वाई एक्स स्केयर माइनस एक्स वाई प्लस वाई स्केयर। इहदे विच की करना कि जिहड़ा ए वाला एक्स है ना वह इस सारी इक्वेशन दे नाल मल्टीप्लाई करना आ। सो फस्ट स्टैप दे विच असीं ए वाले एक्स नूं ए वाले ब्रैकट दे नाल लिख लिया, बाहर मल्टीप्लाई साइन पाउण दी कोई इन्नी जरूरत है नहीं है। ठीक है, फिर ए जिहड़ा प्लस है वह इत्थे लगेगा। हुण ए वाला जिहड़ा वाई है ना ए सारी ब्रैकट दे नाल मल्टीप्लाई होना आ। ठीक है, इस तरीके नाल पहलां इन्हां नूं लिख लवो। हुण असीं ਇਹ ਜਿਹੜਾ ਐਕਸ ਇਕੱਲੀ ਇਕੱਲੀ ਟਰਮ ਦੇ ਨਾਲ ਬ੍ਰੈਕਟ ਵਾਲੀ ਦੇ ਨਾਲ ਮਲਟੀਪਲਾਈ ਕਰਾਂਗੇ। ਐਕਸ ਨੂੰ ਐਕਸ ਸਕੇਅਰ ਨਾਲ ਮਲਟੀਪਲਾਈ ਕੀਤਾ, ਐਕਸ ਦੇ ਉੱਪਰ ਦੇਖੋ ਬੱਚੇ ਇਹ ਵਨ ਹੈ। ਠੀਕ ਹੈ, ਜੇ ਕੁਛ ਵੀ ਨਹੀਂ ਇਟ ਮੀਨਸ ਵਨ ਹੈ। ਉਹ ਐਕਸ ਦੀ ਟੂ ਨਾਲ ਮਲਟੀਪਲਾਈ ਹੋ ਰਿਹਾ, ਸੋ ਵਨ ਅਤੇ ਟੂ ਜਿਹੜੀ ਆ ਉਹ ਥ੍ਰੀ ਹੋ ਜਾਣਾ ਤੁਹਾਡਾ। ਠੀਕ ਹੈ, ਜੇ ਇੱਥੇ ਟੂ ਹੁੰਦਾ ਤਾਂ ਫੋਰ ਹੋ ਜਾਣਾ, ਜੇ ਇੱਥੇ ਫੋਰ ਹੁੰਦਾ ਤਾਂ ਪਾਵਰਸ ਜਿਹੜੀਆਂ ਕਹਿਣ ਦਾ ਭਾਵ ਕਿ ਪਲੱਸ ਹੋ ਜਾਂਦੀਆਂ। ਠੀਕ ਹੈ, ਬੇਸ ਸੇਮ ਹੋਣ ਵਿੱਚ ਮਲਟੀਪਲਾਈ ਦਾ ਸਾਈਨ ਹੋਏ ਤਾਂ ਪਾਵਰਸ ਜਿਹੜੀਆਂ ਉਹ ਪਲੱਸ ਹੋ ਜਾਂਦੀਆਂ। ਨੈਕਸਟ ਹੈ ਮਾਈਨਸ ਦਾ ਸਾਈਨ ਆ। ਦੇਖੋ ਐਕਸ ਦੇ ਬਾਹਰ ਕੋਈ ਸਾਈਨ ਨਹੀਂ ਹੈ ਨਾ, ਮਤਲਬ ਇਟ ਮੀਨਸ ਜੇ ਪਲੱਸ ਦਾ ਤਾਂ ਅੰਦਰ ਵਾਲੇ ਸਾਈਨ ਚੇਂਜ ਨਹੀਂ ਹੋਣੇ, ਜੇ ਬਾਹਰ ਮਾਈਨਸ ਹੋਵੇ ਤਾਂ ਫਿਰ ਅੰਦਰ ਵਾਲੇ ਸਾਈਨ ਚੇਂਜ ਹੋ ਜਾਂਦੇ ਆ। ਠੀਕ ਹੈ, ਸੋ ਇੱਥੇ ਸਾਰੇ ਪਲੱਸ ਦੇ ਹੀ ਆ, ਇਸ ਕਰਕੇ ਬਾਹਰ ਵਾਈ ਵੀ ਪਲੱਸ ਦਾ ਇਹ ਵੀ ਪਲੱਸ ਦਾ। ਸੋ ਤੁਸੀਂ ਕੰਟੀਨਿਊਸ ਇਸੇ ਤਰੀਕੇ ਨਾਲ ਸਾਈਨ ਰੱਖਣੇ ਆ। ਹੁਣ ਇਹ ਐਕਸ ਨੂੰ ਆ ਐਕਸ ਵਾਈ ਨਾਲ ਮਲਟੀਪਲਾਈ ਕਰਨਾ ਹੈ ਨਾ, ਐਕਸ ਨੂੰ ਐਕਸ ਵਾਈ ਨਾਲ। ਇਹ ਐਕਸ ਅਤੇ ਆ ਐਕਸ ਸੇਮ ਆ, ਵਨ ਅਤੇ ਵਨ ਪਾਵਰਸ ਟੂ ਹੋ ਗਈਆਂ ਅਤੇ ਵਾਈ ਨਾਲ ਉਸੇ ਤਰੀਕੇ ਨਾਲ ਲੱਗ ਜੂਗਾ। ਠੀਕ ਹੈ, ਇਹ ਵਾਲਾ ਪਲੱਸ ਇੱਥੇ ਲਿਖਿਆ ਮੈਂ। ਹੁਣ ਇਹ ਐਕਸ ਨੂੰ ਵਾਈ ਸਕੇਅਰ ਨਾਲ ਮਲਟੀਪਲਾਈ ਕੀਤਾ ਅਤੇ ਇਹ ਐਕਸ ਵਾਈ ਸਕੇਅਰ ਆ ਜਾਏਗਾ, ਪਲੱਸ ਵਾਈ ਨੂੰ ਐਕਸ ਸਕੇਅਰ ਨਾਲ ਮਲਟੀਪਲਾਈ ਕੀਤਾ ਐਕਸ ਸਕੇਅਰ ਵਾਈ। ਜਿਹੜੀ ਡਿਗਰੀ ਪਾਵਰ ਵੱਡੀ ਹੁੰਦੀ ਉਹਨੂੰ ਪਹਿਲਾਂ ਲਿਖ ਲਿਆ ਕਰੋ। ਨੈਕਸਟ ਹੈਗਾ ਮਾਈਨਸ, ਫਿਰ ਵਾਈ ਨੂੰ ਐਕਸ ਵਾਈ ਨਾਲ ਮਲਟੀਪਲਾਈ ਕੀਤਾ, ਹੁਣ ਐਕਸ ਦਾ ਤਾਂ ਐਕਸ ਹੀ ਆ ਜਾਣਾ, ਵਾਈ ਵਾਈ ਨਾਲ ਮਲਟੀਪਲਾਈ ਹੋਣਾ। ਇਹਦੇ ਉੱਪਰ ਵੀ ਵਨ, ਇਹਦੇ ਉੱਪਰ ਵੀ ਵਨ, ਵਨ ਅਤੇ ਵਨ ਐਕਸ ਦੀ ਟੂ ਆ, ਸੋਰੀ ਵਾਈ ਦੀ ਟੂ ਆ ਜਾਣਾ ਪਲੱਸ। ਹੁਣ ਆਇਆ ਵਾਈ ਵਨ ਵਾਈ ਟੂ ਨਾਲ ਮਲਟੀਪਲਾਈ ਹੋਇਆ ਵਨ ਅਤੇ ਟੂ ਥ੍ਰੀ। ਠੀਕ ਹੈ, ਸੋ ਇਹਨਾਂ ਦੇ ਵਿੱਚ ਜੇਕਰ ਅਸੀਂ ਦੇਖੀਏ ਤਾਂ ਕੁਛ ਵੀ ਕੈਂਸਲ ਜਿਹੜਾ ਉਹ ਨਹੀਂ ਹੋ ਰਿਹਾ, ਇਹ ਸਾਰਾ ਰਫ ਕੰਮ ਸੀਗਾ। ਤੁਸੀਂ ਵੱਡੀਆਂ ਡਿਗਰੀਆਂ ਵੱਡੀ ਪਾਵਰ ਵਾਲੇ ਨਾ ਪਹਿਲਾਂ ਲਿਖ ਲਓ। ਮਾਈਨਸ ਐਕਸ ਸਕੇਅਰ ਵਾਈ ਵਾਲਾ ਹੋਰ ਹੈਗਾ, ਐਕਸ ਸਕੇਅਰ ਵਾਈ ਵਾਲਾ ਐਕਸ ਸਕੇਅਰ ਵਾਈ ਵਾਲਾ ਹੈਗਾ, ਇੱਕ ਮਾਈਨਸ ਦਾ ਇੱਕ ਪਲੱਸ ਦਾ, ਸੋ ਇਹ ਕੈਂਸਲ ਹੋ ਜਾਣਗੇ। ਠੀਕ ਹੈ, ਜੇਕਰ ਸੇਮ ਹੈਗਾ ਟਰਮ ਅਤੇ ਸਾਈਨ ਪਲੱਸ ਅਤੇ ਮਾਈਨਸ ਹੋਵੇ ਤਾਂ ਉਹ ਕੈਂਸਲ ਹੋ ਜਾਂਦੇ ਆ। ਹੁਣ ਐਕਸ ਵਾਈ ਸਕੇਅਰ, ਇਹ ਵੀ ਐਕਸ ਵਾਈ ਸਕੇਅਰ ਆ, ਇੱਕ ਦੇ ਅੱਗੇ ਮਾਈਨਸ ਇੱਕ ਦੇ ਅੱਗੇ ਪਲੱਸ ਆ, ਸੋ ਇਹ ਵੀ ਕੈਂਸਲ ਹੋ ਗਏ। ਤੁਸੀਂ ਹੁਣ ਆਪੇ ਦੇਖੋ ਕਿ ਇਹ ਲੈਫਟ ਹੈਂਡ ਸਾਈਡ ਬਣ ਗਈ ਨਾ ਸਾਡੀ, ਇਟ ਮੀਨਸ ਕਿ ਦੋਵੇਂ ਸਾਈਡਸ ਜਿਹੜੀਆਂ ਸੀਗੀਆਂ ਉਹ ਇਕੁਅਲ ਸੀਗੀਆਂ। ਸੋ ਲੈਫਟ ਹੈਂਡ ਸਾਈਡ ਕਿਹਦੇ ਕੋਲ ਆ ਚੁੱਕੀ ਆ, ਰਾਈਟ ਹੈਂਡ ਸਾਈਡ ਦੇ।